अड के दुआरे तेरे आ गया, झोली अड के दुआरे तेरे आ गया, खैर पाओ बंदगी दा, झोली अड के दुआरे तेरे आ गया, खैर पाओ बंदगी दा। झोली अड के दुआरे तेरे आ गया, खैर पाओ बंदगी दा, झोली अड के दुआरे तेरे आ गया, खैर पाओ बंदगी दा। भिखारी बन के आ गया, खैर पाओ बंदगी दा, तेरे दर दा भिखारी बन के आ गया, खैर पाओ बंदगी दा। तपस्वी सच्चे पातशाह, खैर पाओ बंदगी दा, हेमकुंट दे तपस्वी सच्चे पातशाह, खैर पाओ बंदगी दा। झोली अड के दुआरे तेरे आ गया, खैर पाओ बंदगी दा। प्याला मैनू दिल दे रंगन वाला, होवन दूर मुश्किलां सबे थीवे मन मत वाला, सतगुर प्याल प्याला मैनू दिल दे रंगन वाला, सबे थीवे मन मत वाला। तेरे दर दा भिखारी मैं आ गया, खैर पाओ बंदगी दा, झोली अड के दुआरे तेरे आ गया, खैर पाओ बंदगी दा।
ਸਿੱਖਿਆ ਸਾਨੂੰ ਵਿੱਚ ਸਰੀਰ ਲਿਆਈ ਉਹ ਭਜਨ ਤੇਰੇ ਦੀ ਸਿੱਖਿਆ ਸਾਨੂੰ ਵਿੱਚ ਸਰੀਰ ਲਿਆਈ ਸਾਨੂੰ ਆਵਣ ਦੀ ਇੱਥੇ ਹਰ ਗਿਜ ਲੋੜ ਨਾ ਕਾਈ ਉਹ ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ ਖੈਰ ਪਾਓ ਬੰਦਗੀ ਦਾ ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ ਖੈਰ ਪਾਓ ਬੰਦਗੀ ਦਾ ਬਖਸ਼ਾਵਣ ਆਇਆ ਹਾਂ ਮੈਂ ਭਾਗ ਜਗਾਵਣ ਆਇਆ ਹਾਂ ਔਗਣ ਬਖਸ਼ਾਵਣ ਆਇਆ ਹਾਂ ਆਪਣੇ ਪਾਪਾਂ ਦੀ ਪੰਡ ਲੈ ਕੇ ਤੈਨੂੰ ਭੇਟ ਚੜ੍ਹਾਵਣ ਆਇਆ ਹਾਂ ਲੈ ਕੇ ਤੈਨੂੰ ਭੇਟ ਚੜ੍ਹਾਉਣ ਆਇਆ ਹਾਂ ਤੇਰੇ ਦਰ ਦਾ ਭਿਖਾਰੀ ਬਣ ਕੇ ਆ ਗਿਆ ਖੈਰ ਪਾਓ ਬੰਦਗੀ ਦਾ ਤੇਰੇ ਦਰ ਦਾ ਭਿਖਾਰੀ ਬਣ ਕੇ ਆ ਗਿਆ ਖੈਰ ਪਾਓ ਬੰਦਗੀ ਦਾ ਪਾਤਸ਼ਾਹ ਖੈਰ ਪਾਓ ਬੰਦਗੀ ਦਾ ਮੰਦੇ ਚੰਗੇ ਹਾਂ ਤੇਰੇ ਮੇਰੇ ਪਾਤਸ਼ਾਹ ਖੈਰ ਪਾਓ ਬੰਦਗੀ ਦਾ ਕਰਿਆ ਕਰਦੇ ਸਨ ਕਿ ਕੋਈ ਗੁਰੂ ਦੇ ਦਰਬਾਰ ਵਿੱਚ ਆ ਕੇ ਧਨ ਦੌਲਤ ਮੰਗਦਾ ਹੈ ਕੋਈ ਇੱਛਾ ਅਨੁਸਾਰ ਮਹਿਲ ਮਾੜੀਆਂ ਮੰਗਦਾ ਹੈ ਕੋਈ ਧੀ ਪੁੱਤਰ ਮੰਗਦਾ ਹੈ ਕੋਈ ਕੁਝ ਮੰਗਦਾ ਹੈ ਕੋਈ ਕੁਝ ਮੰਗਦਾ ਜੋ ਵੀ ਕੋਈ ਗੁਰੂ ਦਰਬਾਰ ਵਿੱਚ ਆਉਂਦਾ ਹੈ ਕੁਛ ਨਾ ਕੁਛ ਉਹਦੀ ਕਾਮਨਾ ਹੁੰਦੀ ਹੈ ਕੁਝ ਨਾ ਕੁਝ ਮੰਗਦਾ ਹੀ ਮੰਗਦਾ ਹੈ ਐਸੇ ਬਹੁਤ ਵਿਰਲੇ ਹਨ ਜਿਹੜੇ ਗੁਰੂ ਦੇ ਦਰਬਾਰ ਵਿੱਚ ਆ ਕੇ ਨਾਮ ਦੀ ਦਾਤ ਮੰਗਦੇ ਹਨ ਬੰਦਗੀ ਦੀ ਦਾਤ ਮੰਗਦੇ ਹਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਿਹਾ ਕਰਦੇ ਸਨ ਜਿਨ੍ਹਾਂ ਨੇ ਬੰਦਗੀ ਮੰਗ ਲਈ ਨਾ ਗੁਰੂ ਕੋਲੋਂ ਫਿਰ ਉਹਨਾਂ ਤੋਂ
होर किसे वस्तु दी लोड़ ही नहीं पई, क्योंकि जिथे नाम है उथे सब कुछ है, जिथे नाम नहीं उथे कुछ भी नहीं है। नाम दे विच सारियां ही बरकतां हन, इसलिए जो सच्चे दिल को मालिक दे चरणां विच जुड़ के अरदास करदे हन, फिर जिन्हां नूं नाम दी दात झोली पै गई उन्हां दा लोक परलोक सौर गया। तो आओ अज असीं भी सच्चे दिलों मन जोड़ के गुरु दे चरणां विच ये दात मंगीए, हो सकदा है किसे गुरमुख जन दी अरदास कबूल हो जावे, ते उहदे सदके साडियां सारियां दियां झोलियां भरियां जान नाम दे नाल। आओ सारे जपिए, झोली अड के दुआरे तेरे आ गया, खैर पाओ बंदगी दा। झोली अड के दुआरे तेरे आ गया, खैर पाओ बंदगी दा। इथे कमा जांदे पातशाहियां इथों पा जांदे, जो सेवा इथे कमा जांदे पातशाहियां इथों पा जांदे। ओ जीवन सफला कर जांदे दरगाह विच थां बना लैंदे, अपना बना के सच्चे पातशाह, ओ मैनू अपना बना के सच्चे पातशाह, खैर पाओ बंदगी दा। झोली अड के दुआरे तेरे आ गया, खैर पाओ बंदगी दा।
खैर पाओ बंदगी दा, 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 खैर पाओ बंदगी दा। ओ झोली अड के दुआरे तेरे आ गया, दुआरे तेरे आ गया, खैर पाओ बंदगी दा, झोली अड के दुआरे तेरे आ गया, खैर पाओ बंदगी दा। खैर पाओ बंदगी दा, झोली अड के दुआरे तेरे आ गया, खैर पाओ बंदगी दा। कदर भी किसे किसे विच होंदी, असी तां अपना नेहो दुनियावी पदार्थां विच ला लिया है। ओ भी मिल जावे, आ भी मिल जावे, पर फिर भी तृष्णा तां बुझदी नहीं, तृष्णा विरले की ही बूझी। पर जिन्हां नूं निरंकार ने सोझी पा दित्ती के सब कुछ नाम दे विच है, लोक परलोक दे सुख नाम दे विच हन, महाराज बाणी विच भी बख्शिश करदे हन के इस ते उपर नहीं विचार, जां के मन बसिया निरंकार। जिन्हां दे मन विच वस गया श्री वाहिगुरु, उन्हां नूं सब कुछ मिल गया। उना दे मन दा फुरना बनदा है ते निरंकार पहले ही पूरा कर देंदा है। ए नाम दियां बरकतां हन, नाम विच सारे पदार्थ हन। साहिब कलगीधर पातशाह जी दा दरबार सजिया होया है, आओ अपनी सुरत नूं आनंदपुर दी आनंदमई धरती ते लै चलिए। करोड़ां सूरजां तों वी वध प्रकाश, तन मन दा हनेरा दूर करन वाले दुष्ट दमन दाता, धन गुरु गोबिंद सिंह सच्चे पातशाह सुशोभित हन। एक प्रेमी ने हाथ जोड़ के बेनती की, गरीब निवाज मेरा भी जन्म सवार। जितनी उम्र बीत गई उमस्या दियां कालियां हनेरियां रातां सन बीत गई, पर आ सत संगत दा बैकुंठ वेख के मैनू प्रतीत होया कि जेड़ी पिछे बीत गई है वह तो व्यर्थ हो गई, ते हुण कृपा कर दियो, हुण मेहर कर दियो, नाम दी दात बख्शो। हजूर कहन लगे, भाई फिर जे जन्म सवारना चाहना है तां फिर अमृत छक गुरु की मोहर लगवा, ते जो फिर गुरु उपदेश देवे उसकी कमाई करनी, क्योंकि गति तां गुरु वालियां दी होनी है, बाहां तां गुरु वालियां दी पकड़नी है। जितने तक गुरु का सिख अमृत पान नहीं करदा, उतने तक गुरु दे ग्रह उहदा जन्म नहीं होंदा, ते जितने तक गुरु दे ग्रह विच जन्म नहीं होंदा, उतने तक जन्म मरण मिट नहीं सकदा। सतगुर के जन्मे गमन मिटाया, गमन कदों मिटेगा। दो जन्म हन मनुख दे, एक माता दे गर्भ तो कोख तो, ते दूसरा जन्म गुरु दे घर जन्म लैना।
ਗੁਰੂ ਦੇ ਘਰ ਜਦੋਂ ਗੁਰੂ ਕਾ ਸਿੱਖ ਮੋਹਰ ਲਗਵਾਉਂਦਾ ਹੈ ਤਾਂ ਉਹਨੂੰ ਸਿੰਘ ਸਦਾਉਣ ਦੀ ਇਹ ਪਦਵੀ ਪ੍ਰਾਪਤ ਹੁੰਦੀ ਹੈ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਕਿਉਂਕਿ ਜਿਤਨੇ ਤੱਕ ਆਪ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਨਹੀਂ ਛਕਿਆ ਉਤਨੇ ਤੱਕ ਸਾਹਿਬ ਜੀ ਨੇ ਆਪਣੇ ਆਪ ਨੂੰ ਗੋਬਿੰਦ ਰਾਏ ਸਦਾਇਆ, ਸਿੰਘ ਨਹੀਂ ਸਦਾਇਆ। ਤੇ ਜਦੋਂ ਪੰਜਾਂ ਪਿਆਰਿਆਂ ਨੂੰ ਬੇਨਤੀ ਕੀਤੀ ਬਈ ਉਸ ਅਕਾਲ ਪੁਰਖ ਦੇ ਵਾਹਿਗੁਰੂ ਦੇ ਹੁਕਮ ਨਾਲ ਮੈਂ ਤੁਹਾਨੂੰ ਸਾਜਿਆ ਤੇ ਹੁਣ ਤੁਸੀਂ ਮੈਨੂੰ ਸਾਜੋ, ਅੰਮ੍ਰਿਤ ਦੀ ਦਾਤ ਬਖਸ਼ੋ, ਅੰਮ੍ਰਿਤ ਛਕਿਆ ਤਾਂ ਗੁਰੂ ਗੋਬਿੰਦ ਸਿੰਘ ਅਖਵਾਇਆ। ਉਚਾਰਨ ਕਰੋ ਸ੍ਰੀ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਭਲੇ ਪੁਰਖਾ ਤੂੰ ਅੰਮ੍ਰਿਤ ਛੱਕ, ਗੁਰੂ ਕੀ ਮੋਹਰ ਲਗਵਾ ਤੇ ਸ਼ਬਦ ਦੀ ਕਮਾਈ ਕਰ ਤੇ ਗੁਰੂ ਕੀ ਬਾਣੀ ਜੋ ਸੇਵਾ ਔਰ ਸਿਮਰਨ ਬਖਸ਼ਿਸ਼ ਕਰਦੀ ਹੈ ਇਹ ਦੋਨੋਂ ਹੀ ਕਰਨੇ ਹਨ। ਕਿਉਂਕਿ ਨਾਮ ਟਿਕੇਗਾ ਜਿੱਥੇ ਨਿਮਰਤਾ ਹੈ ਤੇ ਨਿਮਰਤਾ ਕਦੋਂ ਆਉਂਦੀ ਹੈ ਜਦੋਂ ਮਨੁੱਖ ਸੇਵਾ ਕਰਦਾ, ਸੰਗਤਾਂ ਦੇ ਜੂਠੇ ਬਰਤਨ ਮਾਂਜਦਾ, ਸੰਗਤਾਂ ਦੇ ਜੋੜੇ ਚਾੜਦਾ, ਸਤ ਸੰਗ ਵਿੱਚ ਵਿਛੀਆਂ ਹੋਈਆਂ ਦਰੀਆਂ ਨੂੰ ਝਾੜ ਕੇ ਵਿਛਾਉਂਦਾ, ਝਾੜੂ ਦੀ ਸੇਵਾ ਕਰਦਾ, ਨਿਮਰਤਾ ਆਉਂਦੀ ਹੈ ਮਨ ਵਿੱਚ। ਇਸ ਪੁਰਖ ਨੇ ਅੰਮ੍ਰਿਤ ਛਕਿਆ, ਗੁਰੂ ਕੀ ਮੋਹਰ ਲਗਵਾਈ ਤੇ ਨਾਮ ਭਾਈ ਗੁਰਬਖਸ਼ ਸਿੰਘ ਰੱਖਿਆ ਗਿਆ। ਮਹਾਰਾਜ ਮੈਂ ਦਵਾ ਦਾਰੂ ਵੀ ਕਰਦਾ ਹਾਂ, ਵੈਦ ਵੀ ਹਾਂ, ਕੁਝ ਸਮਾਂ ਨਾਮ ਦੀ ਕਮਾਈ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਸ ਤੇ ਮਹਾਰਾਜ ਨੇ ਪ੍ਰਸੰਨ ਹੋ ਕੇ ਆਖਿਆ, ਬਾਈ ਹੁਣ ਤੂੰ ਜਾ ਬਾਹਰ ਜਾ ਕੇ ਵੀ ਸੇਵਾ ਕਰ। ਕਈ ਗਰੀਬ ਐਸੇ ਘਰ ਹਨ ਜਿਨ੍ਹਾਂ ਨੂੰ ਦਵਾ ਦਾਰੂ ਨਹੀਂ ਮਿਲਦਾ ਤੇ ਤੂੰ ਦਵਾਈ ਦੀ ਵੀ ਸੇਵਾ ਕਰਿਆ ਕਰ, ਨਾਲੇ ਸਿਮਰਨ ਵੀ ਕਰ ਤੇ ਨਾਲੇ ਸੇਵਾ ਵੀ ਕਰ। ਮਹਾਰਾਜ ਕਿੱਥੇ ਜਾਵਾਂ? ਕਹਿਣ ਲੱਗੇ, ਵਾਹਿਗੁਰੂ ਦਾ ਜਾਪ ਕਰਦਾ ਚਲਾ ਜਾ, ਜਦੋਂ ਮੰਜ਼ਿਲ ਆਵੇਗੀ ਤੈਨੂੰ ਆਪੇ ਹੀ ਪਤਾ ਲੱਗ ਜਾਏਗਾ। ਤਾਂ ਭਾਈ ਸਾਹਿਬ ਵੈਦ ਗੁਰਬਖਸ਼ ਸਿੰਘ ਜੀ ਜਦੋਂ ਤੁਰੇ, ਇੱਕ ਦੋ ਦਿਨ ਪੈਂਡਾ ਕਰਦੇ ਗਏ, ਬਈ ਪਤਾ ਨਹੀਂ ਕਦੋਂ ਮੰਜ਼ਿਲ ਆਉਣੀ ਹੈ। ਤੇ ਜਦੋਂ ਇੱਕ ਨਗਰ ਆਇਆ ਉੱਥੋਂ ਲੰਘ ਰਹੇ ਸਨ ਤੇ ਭਾਈ ਸਾਹਿਬ ਬੇਹੋਸ਼ ਹੋ ਕੇ ਡਿੱਗ ਪਏ ਤਾਂ ਨਗਰ ਵਾਸੀਆਂ ਨੇ ਇਕੱਠਿਆਂ ਹੋ ਕੇ ਭਾਈ ਸਾਹਿਬ ਦੀ ਸੇਵਾ ਕੀਤੀ, ਸੁਰਤ ਵਿੱਚ ਲਿਆਉਂਦਾ, ਜਲ ਪਾਣੀ ਦੀ ਸੇਵਾ ਕੀਤੀ। ਮਹਾਰਾਜ ਕਿੱਥੇ ਚੱਲੇ ਹੋ? ਤਾਂ ਭਾਈ ਸਾਹਿਬ ਗੁਰਬਖਸ਼ ਸਿੰਘ ਜੀ ਕਹਿਣ ਲੱਗੇ, ਜਿੱਥੇ ਮੈਂ ਪਹੁੰਚਣਾ ਸੀ ਨਾ ਉਹ ਇਹੀ ਮੰਜ਼ਿਲ ਹੈ, ਹੁਣ ਮੈਂ ਇੱਥੇ ਹੀ ਬਹਿ ਕੇ ਦਵਾ ਦਾਰੂ, ਮੈਂ ਵੈਦ ਹਾਂ ਔਰ ਗੁਰੂ ਦੇ ਹੁਕਮ ਨਾਲ ਆਇਆ। ਤਾਂ ਨਗਰ ਵਾਸੀਆਂ ਨੇ ਇੱਕ ਕਮਰਾ ਬਣਾ ਦਿੱਤਾ, ਕੱਖਾਂ ਦੀ ਝੁੰਡ ਬਣਾ ਦਿੱਤੀ, ਚੁੱਗੀ ਪਾ ਦਿੱਤੀ ਇੱਕ, ਉਹਦੇ ਵਿੱਚ ਰਹਿਣ ਲੱਗੇ। ਅੱਠੇ ਪੈਰ ਨਾਮ ਸਿਮਰਨ ਵਿੱਚ ਜੁੜੇ ਰਹਿਣਾ ਤੇ ਦੁਖੀਆਂ ਦੀ ਸੇਵਾ ਕਰਨੀ। ਆਲੇ ਦੁਆਲੇ ਦੇ ਪਿੰਡਾਂ ਵਿੱਚ ਭਾਈ ਸਾਹਿਬ ਦਾ ਬੜਾ ਜਸ ਫੈਲ ਗਿਆ, ਬਈ ਕੁਝ ਲੈਂਦੇ ਵੀ ਨਹੀਂ ਤੇ ਜਿਹਨੂੰ ਦਵਾਈ ਦਿੰਦੇ ਹਨ ਉਹ ਰਾਜੀ ਹੋ ਜਾਂਦਾ। ਹਾਂ ਬਈ ਕਿਉਂ ਨਾ ਹੋਵੇ, ਤੇ ਦਵਾਈ ਦੇ ਨਾਲ ਸਤਨਾਮ ਦਾ ਵਾਹਿਗੁਰੂ ਦਾ ਜਾਪ ਵੀ ਕਰਾਉਣਾ ਤੇ ਫਿਰ ਕਿਉਂ ਨਾ ਰਾਜੀ ਹੋਵੇਗਾ। ਜਿੱਥੇ ਨਾਮ ਹੈ ਉੱਥੇ ਜੋ ਜੀ ਆਵੇ ਸੋ ਰਾਜੀ ਜਾਵੇ, ਜਿੱਥੇ ਨਾਮ ਹੈ ਉੱਥੇ ਗੁਰੂ ਬੈਠਾ। ਦੋਨੋਂ ਟਾਈਮ ਸਤਸੰਗ ਕਰਨਾ ਨਾਲੇ ਦਵਾ ਦਾਰੂ ਦੇਣਾ, ਪਰ ਮਨ ਬੜਾ ਬੇਬਲ ਹੈ ਦਰਸ਼ਨਾਂ ਲਈ, ਬੜਾ ਬੇਬਲ ਹੈ। ਕਦੋਂ ਗੁਰੂ ਕੇ ਦਰਸ਼ਨ ਹੋਣਗੇ? ਰੋਜ਼ ਦਰਸ਼ਨ ਕਰਦੇ ਸਨ ਪਰ ਹੁਣ ਗੁਰੂ ਕਾ ਹੁਕਮ ਨਹੀਂ, ਹੁਕਮ ਹੈ ਸੇਵਾ ਕਰਨ ਦਾ। ਤਾਂ ਆਸ ਪੂਰੀ ਹੋਣ ਦੀ ਕਿਰਨ ਮਿਲੀ, ਖੁਸ਼ ਖਬਰੀ ਮਿਲੀ ਕਿ ਸਤਿਗੁਰੂ ਅੱਜ ਇਸ ਨਗਰ ਵਿੱਚ ਆ ਰਹੇ ਹਨ। ਮਨ ਖੁਸ਼ੀਆਂ ਨਾਲ ਖੁੱਲਿਆ ਨਹੀਂ ਸਮਾਉਂਦਾ, ਜਿਹੜੇ ਨੇਤਰ ਤਰਸ ਰਹੇ ਹਨ ਗੁਰੂ ਕੇ ਦਰਸ਼ਨ ਕਰਕੇ, ਰੱਜ ਰੱਜ ਕੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਾਂਗਾ, ਸਤਿਗੁਰਾਂ ਦੀ ਸੇਵਾ ਕਰਾਂਗਾ। ਕਈ ਚਾਉ ਮਨ ਵਿੱਚ ਭਰਪੂਰ ਹਨ ਕਿ ਅੱਜ ਮੇਰੇ ਸਾਹਿਬ ਨੇ ਆਉਣਾ। ਤੇ ਜਦੋਂ ਸਾਹਿਬ ਜੀ ਨੇ ਆਉਣਾ ਸੀ ਉਸ ਤੋਂ ਥੋੜਾ ਚਿਰ ਪਹਿਲੇ ਹੀ ਇੱਕ ਮਾਈ ਵਿਚਾਰੀ ਕੁਰਲਾਂਦੀ ਹੋਈ, ਰੋਂਦੀ ਹੋਈ ਆਈ, ਬਈ ਵੈਦ ਜੀ ਤੁਸੀਂ ਬੜੇ ਪਰਉਪਕਾਰੀ ਹੋ, ਮੇਰੀ ਨੂੰਹ ਨੂੰ
ਉਹਨੂੰ ਸੂਲ ਉੱਠਿਆ ਤੇ ਉਹ ਤੜਫ ਰਹੀ ਹੈ ਮੱਛੀ ਵਾਂਗੂ ਤੇ ਚਲੋ ਉਹਨੂੰ ਦਵਾਈ ਦਿਓ ਪਰ ਹੈ ਇੱਥੋਂ ਦੂਰ ਦੁਰਾਡੇ ਥੋੜਾ ਜਿਹਾ ਤੁਰਨਾ ਵੀ ਪਵੇਗਾ ਹੁਣ ਭਾਈ ਸਾਹਿਬ ਵੈਦ ਗੁਰਬਖਸ਼ ਸਿੰਘ ਜੀ ਦੋ ਚਿੱਤੀ ਵਿੱਚ ਪੈ ਗਏ ਬਈ ਉੱਧਰ ਜਾਵਾਂ ਤਾਂ ਗੁਰੂ ਹੋ ਕੇ ਇਸ ਨਗਰ ਵਿੱਚੋਂ ਚਲੇ ਜਾਣਗੇ ਦਰਸ਼ਨਾਂ ਤੋਂ ਵਾਂਝਾ ਰਹਿ ਜਾਵਾਂਗਾ ਤੇ ਜੇ ਮਰੀਜ਼ ਦੀ ਸੇਵਾ ਨਹੀਂ ਕਰਦਾ ਦੁਖੀ ਦੀ ਸੇਵਾ ਨਹੀਂ ਕਰਦਾ ਤਾਂ ਮਾਲਕ ਦੀ ਪ੍ਰਸੰਨਤਾ ਨਹੀਂ ਹੋਵੇਗੀ ਗੁਰੂ ਕੀ ਪ੍ਰਸੰਨਤਾ ਨਹੀਂ ਮਿਲੇਗੀ ਆਖਰ ਗੁਰੂ ਕਾ ਹੁਕਮ ਸਿਰ ਮੱਥੇ ਮੰਨਦੇ ਹੋਏ ਜਾ ਕੇ ਦਵਾਈ ਦਾਰੂ ਦੇਣ ਜਦੋਂ ਗਏ ਤਾਂ ਪਿੱਛੋਂ ਮੇਰੇ ਸਾਹਿਬ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਗਰ ਵਿੱਚ ਆਉਂਦਿਆਂ ਹੀ ਭਾਈ ਗੁਰਬਖਸ਼ ਸਿੰਘ ਵੈਦ ਦੀ ਝੁੱਗੀ ਵਿੱਚ ਜਾ ਬੈਠੇ ਤੇ ਉੱਥੇ ਹੀ ਸਤਸੰਗ ਸ਼ੁਰੂ ਹੋ ਗਿਆ ਦੀਵਾਨ ਸ਼ੁਰੂ ਹੋ ਗਿਆ ਮਾਲਕ ਦਾ ਜਸ ਹੋਣ ਲੱਗਾ ਭਾਈ ਗੁਰਬਖਸ਼ ਸਿੰਘ ਜੀ ਆ ਰਹੇ ਹਨ ਬੜੀ ਤੇਜ਼ੀ ਨਾਲ ਵੀ ਸਤਿਗੁਰੂ ਕਿਤੇ ਚਲੇ ਨਾ ਜਾਣ ਪਤਾ ਨਹੀਂ ਕਿੱਥੇ ਠਹਿਰੇ ਹਨ ਤੇ ਕਿਸੇ ਨੂੰ ਪੁੱਛਿਆ ਬਈ ਕਿੱਥੇ ਠਹਿਰੇ ਮੇਰੇ ਸਾਹਿਬ ਜੀ ਆਏ ਨੇ ਕਹਿਣ ਲੱਗੇ ਆਏ ਨੇ ਸਿੱਧਾ ਤੇਰੇ ਹੀ ਘਰ ਤਾਂ ਆਏ ਨੇ ਤੇਰੀ ਝੁੱਗੀ ਵਿੱਚ ਬੈਠੇ ਨੇ ਆ ਰੰਗ ਭਾਗ ਲਾਈ ਬੈਠੇ ਹਨ ਇਉਂ ਜਾਪਦਾ ਜਿਵੇਂ ਅੱਜ ਬੈਕੁੰਠ ਧਾਮ ਅਰਸ਼ਾਂ ਤੇ ਨਹੀਂ ਫਰਸ਼ਾਂ ਤੇ ਆ ਵਿਰਾਜਿਆ ਜਾ ਕੇ ਵੇਖਦਾ ਸੀ ਤੇ ਕੀ ਤੱਕਿਆ ਭਾਈ ਸਾਹਿਬ ਨੇ ਆ ਕੇ ਕਿ ਸਤਿਗੁਰੂ ਪੋਏ ਤੇ ਹੀ ਬੈਠੇ ਹਨ ਸਾਰੀ ਸੰਗਤ ਪੋਏ ਤੇ ਬੈਠੀ ਹੋਈ ਹੈ ਨੇਤਰਾਂ ਦੇ ਜਲ ਨਾਲ ਚਰਨ ਧੋ ਦਿੱਤੇ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗੱਲ ਨਾਲ ਲਾ ਕੇ ਆਖਿਆ ਭਾਈ ਗੁਰਬਖਸ਼ ਸਿੰਘ ਤੇਰਾ ਲੋਕ ਪਰਲੋਕ ਸੋਰ ਗਿਆ ਤੇਰਾ ਜੀਵਨ ਸੁਧਰ ਗਿਆ ਤੇਰਾ ਜਪਿਆ ਹੋਇਆ ਨਾਮ ਤੇ ਤੇਰੀ ਕੀਤੀ ਹੋਈ ਸੇਵਾ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਗਈ ਹੈ ਕੁਝ ਮੰਗ ਲੈ ਤਾਂ ਫਿਰ ਕੀ ਮੰਗਿਆ ਆਓ ਅਸੀਂ ਵੀ ਮੰਗੀਏ ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ ਖੈਰ ਪਾਓ ਬੰਦਗੀ ਦਾ ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ ਖੈਰ ਪਾਓ ਬੰਦਗੀ ਦਾ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਕੇ ਬਖਸ਼ਿਸ਼ਾਂ ਲੈ ਕੇ ਆਹਾ ਕਿਤਨੇ ਭਾਗਾਂ ਵਾਲਾ ਹੋਵੇਗਾ ਜਿਹਨੂੰ ਗੁਰੂ ਨੇ ਆਪਣੇ ਗੱਲ ਨਾਲ ਲਾ ਕੇ ਆਖਿਆ ਸਿੱਖਾ ਤੇਰਾ ਸੰਸਾਰ ਤੇ ਆਉਣਾ ਸਫਲ ਹੋ ਗਿਆ ਤਾਂ ਮਹਾਰਾਜ ਫਿਰ ਮੇਰੀ ਚੋਲੀ ਇਹ ਦਾਤ ਪਾਓ ਕਿ ਸਵਾਸਾਂ ਦੇ ਅੰਦਰ ਬਾਹਰ ਆਉਂਦਿਆਂ ਜਾਂਦਿਆਂ ਮੈਂ ਤੇਰੀ ਬੰਦਗੀ ਕਰਦਾ ਰਹਾਂ ਤੇਰਾ ਨਾਮ ਜਪਦਾ ਰਹਾਂ ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ ਖੈਰ ਪਾਓ ਬੰਦਗੀ ਦਾ ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ ਖੈਰ ਪਾਓ ਬੰਦਗੀ ਦਾ ਜੋ ਬਖਸ਼ਿਸ਼ ਵੈਦ ਜੀ ਤੇ ਹੋਈ ਹੈ ਗੁਰੂ ਸਾਹਿਬ ਮਿਹਰ ਕਰਨ ਉਹ ਬਖਸ਼ਿਸ਼ ਸਾਡੇ ਤੇ ਵੀ ਹੋਵੇ ਕਈ ਇਤਿਹਾਸਕਾਰਾਂ ਨੇ ਇਹ ਵੈਦ ਜੀ ਦਾ ਨਾਮ ਭਾਈ ਸੁਜਾਨ ਸਿੰਘ ਜੀ ਲਿਖਿਆ ਹੈ ਔਰ ਨਾਮ ਤੇ ਨਹੀਂ ਜਾਣਾ ਅਸੀਂ ਤਾਂ ਉਹਨਾਂ ਦੇ ਗੁਣਾਂ ਦੇ ਪੁਜਾਰੀ ਬਣਨਾ ਕਿ ਜੋ ਗੁਣ ਉਹਨਾਂ ਨੂੰ ਵਾਹਿਗੁਰੂ ਨੇ ਬਖਸ਼ਿਆ ਉਹ ਵਾਹਿਗੁਰੂ ਸਾਨੂੰ ਹੀ ਬਖਸ਼ਿਸ਼ ਕਰੇ ਔਰ ਅਸੀਂ ਵੀ ਜਪ ਜਪ ਕੇ ਆਪਣਾ ਜੀਵਨ ਸਫਲ ਕਰ ਸਕੀਏ।